सतनाम श्री वाहिगुरु साहिब जीओ। धन अंधी पिर चपल सियाना, पंच तत् कारचन रचाना। जिस वखर को तुम आए हो, सो पायो सतगुर पासा हे। गुरु प्यारी साध संगत जी, आप जी ने शब्द सरवण किया है। पंजवें पातशाह जी फरमाउंदे ने, पंच तत् का रचन रचाना। सतगुरु जी ने गुरबाणी दे विच पंज तत्तां दी गल कीती है कि ये जिहड़ा प्राणी है, ये जीव है। जिस तरह आपां नौवें पातशाह जी दे सलोक पढ़ते हाँ, पांच तत् को तन रचियो जानो चतुरस जान। आपां ये जानते हाँ कि साडा जिहड़ा शरीर है ये पंज तत्तां दा बनिया है। ये भी सानू जानकारी है कि पंज तत् किहड़े किहड़े ने। जिस तरह जे गल करिए, एक नंबर ते अग्नि तत्, दूसरे नंबर ते जल तत्, तीसरे नंबर ते वायु तत्, चौथे नंबर ते आकाश तत्, अते पंजवें नंबर ते पृथ्वी तत् आउंदे हन। इन्हां पंजां तत्तां दा ये प्राणी जिहड़ा है जीव है बनिया होया है। पर आप जी नूं असीं जिहड़ी जानकारी देण जा रहे हाँ, ਉਹ ਇਹ ਜਿਹੜੇ ਸਾਡੇ ਤੱਤ ਨੇ ਉਹਨਾਂ ਤੱਤਾਂ ਦੇ ਵਿੱਚੋਂ ਪ੍ਰਕਿਰਿਆਵਾਂ ਜਿਹੜੀਆਂ ਉਤਪੰਨ ਹੁੰਦੀਆਂ ਨੇ ਉਹਨਾਂ ਬਾਰੇ ਅਸੀਂ ਆਪ ਜੀ ਨੂੰ ਜਾਣਕਾਰੀ ਦੇਵਾਂਗੇ ਕਿ ਇਹ ਪੰਜ ਤੱਤਾਂ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਪ੍ਰਕਿਰਿਆਵਾਂ ਉਤਪੰਨ ਹੁੰਦੀਆਂ ਨੇ। ਜਿਸ ਤਰ੍ਹਾਂ ਜੇ ਆਪਾਂ ਨੰਬਰ ਇੱਕ ਦੀ ਗੱਲ ਕਰੀਏ ਤਾਂ ਅਗਨੀ ਤੱਤ ਆਉਂਦਾ ਹੈ ਨੰਬਰ ਇੱਕ 'ਤੇ, ਅਤੇ ਜਿਹੜੀਆਂ ਇਹਦੇ ਵਿੱਚ ਪ੍ਰਕਿਰਿਆਵਾਂ ਨੇ ਉਹ ਪੰਜ ਨੇ। ਸਾਰੀਆਂ ਪ੍ਰਕਿਰਿਆਵਾਂ 25 ਨੇ ਟੋਟਲ ਪੰਜ ਤੱਤਾਂ ਦੀਆਂ। ਅਗਨੀ ਤੱਤ ਦੀ ਪ੍ਰਕਿਰਿਆਵਾਂ ਜਿਸ ਤਰ੍ਹਾਂ ਇੱਕ ਨੰਬਰ 'ਤੇ ਨੀਂਦ, ਦੂਸਰੇ ਨੰਬਰ 'ਤੇ ਉਬਾਸੀ, ਤੀਸਰੇ ਨੰਬਰ 'ਤੇ ਭੁੱਖ, ਅਤੇ ਚੌਥੇ ਨੰਬਰ 'ਤੇ ਆਲਸ, ਅਤੇ ਪੰਜਵੇਂ ਨੰਬਰ 'ਤੇ ਪਿਆਸ। ਇਹ ਅਗਨੀ ਤੱਤ ਦੀਆਂ ਪ੍ਰਕਿਰਿਆਵਾਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਜਲ ਤੱਤ ਦੀਆਂ। ਇਸ ਦੀਆਂ ਵੀ ਪੰਜ ਪ੍ਰਕਿਰਿਆਵਾਂ ਨੇ, ਜਿਸ ਤਰ੍ਹਾਂ ਕਿ ਇੱਕ ਨੰਬਰ 'ਤੇ ਲਹੂ, ਦੂਸਰੇ ਨੰਬਰ 'ਤੇ ਪਸੀਨਾ, ਤੀਸਰੇ ਨੰਬਰ 'ਤੇ ਪਿੱਤ, ਚੌਥੇ ਨੰਬਰ 'ਤੇ ਬਲਗਮ ਯਾਨੀ ਕਿ ਕਫ, ਪੰਜਵੇਂ ਨੰਬਰ 'ਤੇ ਬਿਰਜ। ਇਹ ਹਨ ਜਲ ਤੱਤ ਦੀਆਂ ਪੰਜ ਪ੍ਰਕਿਰਿਆਵਾਂ। ਹੁਣ ਆਪਾਂ ਗੱਲ ਕਰਦੇ ਹਾਂ ਵਾਯੂ ਤੱਤ ਦੀ। ਵਾਯੂ ਤੱਤ ਦੇ ਵਿੱਚ ਪੰਜ ਪ੍ਰਕਿਰਿਆਵਾਂ ਜਿਸ ਤਰ੍ਹਾਂ ਕਿ ਸਰੀਰਕ ਬਲ ਇੱਕ ਨੰਬਰ 'ਤੇ, ਦੂਸਰੇ ਨੰਬਰ 'ਤੇ ਬਲ ਦਾ ਵੇਗ, ਤੀਸਰੇ ਨੰਬਰ 'ਤੇ ਫੈਲਣਾ ਇਕੱਠੇ ਹੋਣਾ, ਚੌਥੇ ਨੰਬਰ 'ਤੇ ਸੁੰਗੜਨਾ, ਪੰਜਵੇਂ ਨੰਬਰ 'ਤੇ ਸਰੀਰਕ ਵਾਧਾ। ਇਹ ਹਨ ਵਾਯੂ ਤੱਤ ਦੀਆਂ ਪੰਜ ਪ੍ਰਕਿਰਿਆਵਾਂ। ਹੁਣ ਆਪਾਂ ਗੱਲ ਕਰਦੇ ਹਾਂ ਜੀ ਆਕਾਸ਼ ਤੱਤ ਦੀਆਂ ਪੰਜ ਪ੍ਰਕਿਰਿਆਵਾਂ ਬਾਰੇ। ਇੱਕ ਨੰਬਰ 'ਤੇ ਹੈ ਲੋਭ, ਦੂਸਰੇ ਨੰਬਰ 'ਤੇ ਹੈ ਮੋਹ, ਤੀਸਰੇ ਨੰਬਰ 'ਤੇ ਅਹੰਕਾਰ, ਚੌਥੇ ਨੰਬਰ 'ਤੇ ਦੁੱਖ, ਅਤੇ ਪੰਜਵੇਂ ਨੰਬਰ 'ਤੇ ਪ੍ਰੀਤ। ਹੁਣ ਆਪਾਂ ਗੱਲ ਕਰਦੇ ਹਾਂ ਜੀ ਪ੍ਰਿਥਵੀ ਤੱਤ ਦੀਆਂ, ਇਸ ਦੀਆਂ ਪੰਜ ਪ੍ਰਕਿਰਿਆਵਾਂ ਕਿਹੜੀਆਂ ਹਨ। ਜਿਸ ਤਰ੍ਹਾਂ ਇੱਕ ਨੰਬਰ 'ਤੇ ਹੈ ਚਮੜੀ, ਦੂਸਰੇ ਨੰਬਰ 'ਤੇ ਹਨ ਹੱਡੀਆਂ, ਤੀਸਰੇ ਨੰਬਰ 'ਤੇ ਮਾਸ ਹੈ, ਚੌਥੇ ਨੰਬਰ ਨਾੜੀਆਂ, ਪੰਜਵਾਂ ਨੰਬਰ ਰੋਮ ਯਾਨੀ ਕਿ ਵਾਲ। ਇਹ ਪੰਜ ਤੱਤਾਂ ਦੇ ਵਿੱਚ ਇਹ ਜੀਵ ਜਿਹੜਾ ਹੈ ਬਣਿਆ ਹੋਇਆ ਪੰਜ ਤੱਤਾਂ ਦਾ, ਅਤੇ ਇਸ ਦੀਆਂ 25 ਪ੍ਰਕਿਰਿਆਵਾਂ ਆਪ ਜੀ ਨੇ ਜੋ ਸਰਵਣ ਕੀਤੀਆਂ ਹਨ ਉਹ ਹਨ। ਹੱਥਾਂ ਵਿੱਚ ਪੰਜ ਤੱਤਾਂ ਦੀ ਨਿਸ਼ਾਨੀ, ਅਗਨੀ ਯਾਨੀ ਕਿ ਅੰਗੂਠਾ, ਜਲ ਚੀਚੀ ਵਾਲੀ ਉਂਗਲ, ਵਾਯੂ ਅੰਗੂਠੇ ਦੇ ਨਾਲ ਵਾਲੀ ਉਂਗਲ, ਆਕਾਸ਼ ਵੱਡੀ ਵਿਚਾਲੜੀ ਉਂਗਲ, ਅਤੇ ਪੰਜਵੀਂ ਪ੍ਰਿਥਵੀ ਜਿਹੜੀ ਹੈ ਉਹ ਰਿੰਗ ਉਂਗਲ। ਇਹ ਜਿਹੜੀਆਂ ਪ੍ਰਕਿਰਿਆਵਾਂ ਜਿਹੜੀਆਂ ਨੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਤਿਗੁਰੂ ਜੀ ਨੇ ਦੱਸੀਆਂ ਹਨ ਕਿ ਇਹ ਜਿਹੜਾ ਪੰਜ ਭੂਤਕ ਸਰੀਰ ਹੈ ਇਹਨਾਂ ਪੰਜ ਪ੍ਰਕਿਰਿਆਵਾਂ ਦੇ ਵਿੱਚ ਖੇਲ ਰਿਹਾ ਹੈ। ਜਿਸ ਤਰ੍ਹਾਂ ਉਹ ਪਰਮਾਤਮਾ ਖਿਲਾਉਂਦਾ ਹੈ ਅਤੇ ਇਹ ਖੇਲ ਰਿਹਾ ਹੈ, ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ, ਦੇਖੇ ਦੇਖੇ ਸੁਨੇ ਬੋਲੇ ਦੋਰੇ ਫਿਰਤ ਹੈ। ਜਦੋਂ ਇਹ ਪ੍ਰਾਣੀ ਸਵਾਸ ਪੂਰੇ ਕਰ ਲੈਂਦਾ ਹੈ ਅਤੇ ਇਸ ਦਾ ਜਿਹੜਾ ਪੰਜ ਭੂਤਕ ਸਰੀਰ ਹੈ, ਪੰਜ ਤੱਤ ਹਨ, ਉਹ ਆਪਣੇ ਆਪਣੇ ਸਥਾਨ 'ਤੇ ਚਲੇ ਜਾਂਦੇ ਹਨ।
ते आप जी ने जानकारी किवें लगी आप जी अपने विचार जरूर सांझे करना ते साडी वीडियो नूं लाइक शेयर ते कमेंट करके भी दसना कि आप जी नूं इह सारा जानकारी किवें लगी ताकि असीं होर आउण वाले समें विच आप जी वास्ते वीडियो बना के लियाईए जी। वाहिगुरू जी का खालसा वाहिगुरू जी की फतह।